open only 2 days. Week 3rd Tuesday and Saturday ਆ ਲਿਖਿਆ। ਹਾਂਜੀ ਹਾਂਜੀ। ਲਓ ਵੀ ਦੋਸਤੋ ਆਪਾਂ ਫਾਰਮ ਪਹੁੰਚ ਚੁੱਕੇ ਹਾਂ। ਆ ਦੇਖੋ ਤੁਸੀਂ ਸਾਗ ਚੈੱਕ ਕਰੋ। ਇਹਦੇ ਸੰਬੰਧਿਤ ਮੈਂ ਇੱਕ ਆਰਟੀਕਲ ਪੜਿਆ ਸੀਗਾ ਉਹਨੇ ਤੁਹਾਨੂੰ ਆਰਟੀਕਲ ਬਾਅਦ ਦੇ ਵਿੱਚ ਦੱਸਦਾ ਕਿਉਂਕਿ ਮੈਨਾਂ ਪਹਿਲਾਂ ਆਇਆ ਦੇਖੀਏ। Side there, Yeah. and then there's bushels and pails here if you need them. I pick it up myself. Yeah, it's just pick your own. Okay. Yeah. Okay, I go straight from there. Yes, yeah, you can go straight and just park to the side. Where I carry the bush? The bushel is right here. Okay. ਚੱਕ ਲਾ bush ਵਾਲਾ। ਲਓ ਵੀ ਗੋਰਾ ਖੜਾ ਤੇ ਸਾਗ ਚ ਕਿੱਦਾਂ ਵੇ ਦੇਖ ਲਾ ਕੰਮ ਕਰਦੇ ਆ ਗੋਰਾ ਮੁੱਕਾ ਦੇਖ ਲਾ। ਓ ਥੈਂਕ ਯੂ। You're welcome. ਲਓ ਵੀ ਆ ਦੇਤੀ ਆ ਉਹਨੇ। ਇਹਦੇ ਵਿੱਚ ਆਪਾਂ ਹੁਣ ਸਾਗ ਤੋੜ ਕੇ ਆਪਾਂ ਪਾਲਣਾ। ਚਲੋ ਜੀ ਇਹੋ ਜਿਹੇ ਸਰਵੇ ਆਪਾਂ ਨਹੀਂ ਲੱਭਣੇ। ਅਸੀਂ ਕਿੰਨੀਆਂ ਕੁ ਲੈਬਰੇਟਰੀ ਦੌਰਾਨ ਕਿੰਨੇ ਕੁ ਅਸੀਂ ਵੱਡੇ ਵੱਡੇ ਜਿਹੜੇ ਆ ਕਹਿ ਸਕਦੇ ਹਾਂ ਕਿ ਉੱਚ ਪੱਧਰ ਦੇ ਬੁੱਧੀਜੀਵੀ ਅਸੀਂ ਪੈਦਾ ਕੀਤੇ ਨੇ ਇਸ ਕੈਨੇਡੀਅਨ ਸਾਡੇ ਕੈਨੇਡਾ ਦੇ ਵਿੱਚ ਲੰਬੀ ਚੌੜੀ ਜਨਰੇਸ਼ਨ ਹੋ ਗਈ ਸਾਡੀ ਬੇਸ ਤੋਂ ਲੈ ਕੇ ਟੋਰਾਂਟੋ ਤੱਕ ਹੈ। ਪਰ ਉਹ ਸਰਵੇ ਸਾਨੂੰ ਕਿਤੇ ਨਹੀਂ ਲੱਭਣੇ ਹੈਗੇ ਉਸ ਦੇ ਨਾਲ ਜੁੜਿਆ। ਇਸੇ ਕਰਕੇ ਮੈਂ ਸੋਚਦਾ ਵੀ ਜਦੋਂ ਇਹੋ ਜਿਹੇ ਸਰਵੇ ਨਹੀਂ ਹੈਗੇ ਤਾਂ ਫਿਰ ਸਾਨੂੰ ਸਾਡੀ ਗੱਲ ਕਰਨੀ ਹਮੇਸ਼ਾ ਉਹ ਬਣਦੀ ਹੈ ਜੀ। ਸੋ ਇਸ ਕਰਕੇ ਮੈਂ ਦਰਸ਼ਕਾਂ ਨੂੰ ਗੁਜ਼ਾਰਿਸ਼ ਕੀਤੀ ਹੈ ਥੋੜੀ ਜਿਹੀ ਆਪਾਂ ਇਹਦੇ ਵਿੱਚ ਤੁਹਾਨੂੰ ਇਹ ਵੀ ਖਾ ਕੇ ਨੇੜੇ ਜਾ ਕੇ ਆਪਾਂ ਮੈਡੀ ਤੋੜ ਦੇਣਾ। ਹਾਂਜੀ ਹਾਂਜੀ। ਲੋ ਵੀ ਦੋਸਤੋ ਚੈੱਕ ਕਰ ਲਓ ਸਾਗ ਕੈਨੇਡਾ ਦੇ ਵਿੱਚ ਹੈ ਪੂਰਾ ਐ ਘੈਂਟ ਆ। ਇਹ ਗੋਰਾ ਰੱਖਿਆ ਸੀ ਐ ਅੰਕਲ ਜੀ? ਮੈਂ ਕਿਹਾ ਗੋਰਾ ਰੱਖਿਆ ਹੈ। ਕੌਣ? ਉਹ ਗੋਰਾ ਮਾਲ ਕਾ ਹੈ? ਅੱਛਾ ਇਹ ਉਹਦਾ ਹੀ ਆ। ਠੀਕ ਆ ਵਧੀਆ ਵਧੀਆ। ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਆਏ ਆ ਕੈਨੇਡਾ ਦੇ ਫਾਰਮ ਹਾਊਸ ਦੇ ਵਿੱਚ। ਇਹ ਹੈਗਾ ਜੀ ਗੋਰੇ ਦਾ ਫਾਰਮ ਹਾਊਸ। ਦੇਖ ਲਓ ਚੈੱਕ ਕਰ ਲਓ ਤੁਸੀਂ। ਸਾਗ ਦੇਖੋ ਕਿੰਨਾ ਵਧੀਆ ਖੜਿਆ ਹੋਇਆ। ਨਿਗਾਹ ਤੇਜ਼ ਆ ਤੁਹਾਡੀ ਹੈ। ਨਿਗਾਹ ਨੂੰ ਹੁਣ ਨਿਗਾਹ ਦੇ ਆਸਰੇ ਤਾਂ ਗੱਡੀ ਲਈ ਸਕਦਾ ਹੈ। ਹੋਰ ਹੋਰ ਇਹਨੂੰ ਤਾਂ ਮਾਂ ਪਿਓ ਨੂੰ ਵੱਧ ਨਿਗਾਹ ਥਾਮਦਾ ਮੈਂ। ਹਾਂਜੀ ਹਾਂਜੀ। ਨਿਗਾਹ ਕੋਈ ਹੈ ਤਾਂ ਸਭ ਕੁਛ ਮੇਰੇ ਕੋਲ ਨਿਗਾਹ ਗਈ ਹੈ ਦੱਸ ਖਾਤਾ ਹੋਰ ਨਿਗਾਹ ਹੈ ਜੋਗੇ ਵੀ ਨਹੀਂ। ਲੋ ਜੀ ਦੋਸਤੋ ਤੁੜੀ ਜੰਨੇ ਅਸੀਂ ਸਾਗ ਤੇ ਸਾਗ ਵਧੀਆ ਵਾ ਉਦਾਂ ਪਰ ਪੱਕਾ ਜ਼ਿਆਦਾ ਹਨਾ ਵਿੱਚ। ਪੱਕਾ ਹੋਇਆ ਬਹੁਤ। ਹਾਂਜੀ ਮੈਂ ਅੱਗੇ ਜਦੋਂ ਪਹਿਲਾਂ ਆਇਆ ਸੀ ਪਹਿਲਾਂ ਹੀ ਬੂਟ ਜਦੋਂ ਮੈਂ ਗੇੜਾ ਨਹੀਂ ਦਿੱਤਾ ਸੀ ਖੇਤਾਂ 'ਚ ਚੱਠੇ ਦੇ ਸਾਰੇ ਲਿਬੜ ਗਏ ਉਹਨੇ ਵਿਚਾਰੇ ਨੇ ਮਸ਼ੀਨ 'ਚ ਇਹਨੇ ਪਾ ਕੇ ਧੋਤੇ। ਮੈਂ ਕਿਹਾ ਪਹਿਲੀ ਵਾਰੀ ਲਿਬੜੇ ਮੇਰੇ ਇੱਥੇ ਕੈਨੇਡਾ ਆ ਕੇ ਬੂਟ। ਨਾ ਨਾ ਹੁਣ ਤਾਂ ਠੀਕ ਆ। ਉਦੋਂ ਫਿਰ ਉਹ ਮੀਂਹ ਵੀ ਪੈਂਦਾ ਸੀ ਨਾ ਉਦੋਂ। ਸਿੱਧੇ ਕਰਨੇ ਆ। ਠੀਕ ਹੈ। ਸੋ ਸਾਗ ਤੋੜ ਰਹੇ ਆ ਤੇ ਆਹ ਤੁਹਾਨੂੰ ਇਦਾਂ ਦੀ ਇੱਕ ਬਕਟ ਮਿਲ ਜਾਂਦੀ ਆ ਤੇ ਆਹ ਦੇਖੋ ਧਰਨੇ ਆਪਾਂ। ਆ ਚੱਕੋ। ਸੋ ਆਹ ਦੇਖੋ ਇਦਾਂ ਤੋੜਿਆ ਜਾਂਦਾ ਸਾਗ। ਬੜਾ ਥੱਲੇ ਨੂੰ ਕਰਦਾ ਕਿ ਨਹੀਂ? ਕਰਦੇ ਤੈਅ ਜੀ ਕਰਦੇ ਬਸ ਤੈਅ ਜੀ ਮੈਂ ਥੱਲੇ ਨੂੰ ਨਹੀਂ ਹੈ। ਅੱਛਾ ਤੈਅ ਜੀ ਕਰੇਗਾ ਤਾਂ ਹੋਣਾ ਇਹ। ਊਂ ਤਾਂ ਦੱਬੇ ਤਾਂ ਫਾਇਦਾ ਕੁਛ ਨਹੀਂ। ਠੀਕ ਹੈ। ਉਹਨਾਂ ਨੇ ਨਾ ਉਹਨਾਂ ਨੇ ਜੋਕ ਕੇ ਦੇਣਾ। ਹਾਂ ਆਪਾਂ ਨੂੰ ਪਤਾ ਲੱਗ ਗਿਆ ਹੁਣ। ਲੋ ਵੀ ਦੋਸਤੋ ਸਾਗ ਆਪਾਂ ਤੋੜ ਲਿਆ ਆ। ਹੁਣ ਘਰੇ ਆ ਕੇ ਬਣਾਵਾਂਗੇ ਨਾਲ ਲੱਸੀ ਮੱਖਣ ਦੁੱਧ ਦਹੀਂ ਦੇ ਨਾਲ ਵਧੀਆ ਕਰਕੇ ਇਹਨੂੰ ਖਾਵਾਂਗੇ। ਠੀਕ ਹੈ ਜੀ। ਤੁਸੀਂ ਵੀ ਆਓ ਇੱਥੇ ਵਿਜ਼ਿਟ ਕਰੋ ਗੋਰੇ ਦੇ ਫਾਰਮ 'ਚ। ਤੁਹਾਨੂੰ ਸਾਗ ਬਹੁਤ ਵਧੀਆ ਮਿਲੂਗਾ ਤੇ ਵਧੀਆ ਇੰਜੋਏ ਕਰੋ ਹੈ ਨਾ।
ਦੇਸੀ ਸਾਗ ਆ, ਨਾਲੇ ਵਧੀਆ ਐਨ ਫਰੈਸ਼ ਲਓ ਤੇ ਤੋੜੋ। ਲੋ ਵੀ ਦੋਸਤੋ ਆਪਾਂ ਆਏ ਆ ਜੀ ਖੇਤਾਂ ਦੇ ਵਿੱਚ ਅੱਜ ਸਾਗ ਤੋੜਨ। ਦੇਖ ਲਓ ਤੁਸੀਂ ਆ ਪੂਰਾ ਗੋਰੇ ਦਾ ਖੇਤ ਆ ਤੇ ਆ ਟਰੈਕਟਰ ਵਗੈਰਾ ਦੇਖੋ ਪੂਰਾ ਪ੍ਰੋਪਰ। ਦੇਖੋ ਤੁਹਾਨੂੰ ਜੇ ਤੁਸੀਂ ਜੋਬਸ ਵਗੈਰਾ ਲੈਣੀਆਂ ਇੱਥੇ ਆ ਕੇ ਵੀ ਤੁਸੀਂ ਫਾਰਮ ਹਾਊਸ 'ਤੇ ਵੀ ਲੈ ਸਕਦੇ ਹੋ। ਜਿਹੜੇ ਆਪਣੇ ਪੰਜਾਬੀ ਖੇਤੀ ਦੇ ਵਿੱਚ ਰੁਚੀ ਰੱਖਦੇ ਆ ਹੈ ਨਾ, ਉਹ ਇੱਥੇ ਆ ਕੇ ਵੀ ਜੋਬ ਲੈ ਸਕਦੇ। ਦੇਖੋ ਆ ਗੋਰੇ ਦਾ ਫਾਰਮ ਆ, ਇਹਨੇ ਅੱਗੇ ਸਾਰੇ ਬੰਦੇ ਰੱਖੇ ਹੁੰਦੇ ਆ ਸਾਰੇ ਫਾਰਮਿੰਗ ਕਰਨ ਲਈ ਹੈ ਨਾ। ਅਤੇ ਤੁਸੀਂ ਦੇਖ ਸਕਦੇ ਹੋ ਸਾਰੇ ਆਪਣੇ ਆਪ ਹੀ ਇਹਨਾਂ ਨੇ ਸਾਗ ਤੋੜ ਲੈਣਾ। ਬਕਟ ਜੀ ਇੱਕ ਦੇ ਦੇਣੀ ਆ ਇਹਨਾਂ ਨੇ। ਆ ਦੇਖੋ ਆ ਤੋੜੀ ਜਾਂਦੇ ਆ ਅਤੇ ਬਸ ਇਹਨਾਂ ਨੇ ਕਰ ਲੈਣਾ ਸਾਰਾ ਆਪ ਹੀ ਚਲੇ ਜਾਣਾ ਲਾ ਕੇ, ਫਿਰ ਉਹਨਾਂ ਤੋਲ ਕੇ ਦੇ ਦੇਣੇ ਆ। ਉਹ ਦੇਖੋ ਸਾਹਮਣੇ ਖੜਾ ਓਨਰ ਗੋਰਾ ਆਪ ਲੱਗਿਆ ਹੋਇਆ, ਦੇਖ ਲਓ। ਸੋ ਆਹ ਵਾਸ਼ਰੂਮ ਜਿਹਾ ਬਣਾਇਆ ਇਹਨਾਂ ਨੇ, ਆਹ ਦੇਖੋ ਕਿੰਨਾ ਵਧੀਆ ਵਾ। ਦੇਖੋ ਦੇਖ ਲਓ ਪੂਰੀ ਪਿੰਡ ਦੀ ਫੀਲਿੰਗ ਆ ਰਹੀ ਆ, ਜਮਾਂ ਨਹੀਂ ਫੀਲ ਹੋ ਰਿਹਾ ਵੀ ਆਪਾਂ ਕੈਨੇਡਾ ਘੁੰਮਦੇ ਹਾਂ ਕਿ ਇੱਧਰ ਪੰਜਾਬ 'ਚ। ਆਹ ਚੈੱਕ ਕਰੋ ਤੁਸੀਂ ਸਾਰਾ ਸਾਗ, ਤੁਸੀਂ ਖੇਤ ਵੀ ਚੈੱਕ ਕਰ ਲਓ। ਅੱਜ ਮੌਸਮ ਵਧੀਆ ਨਿਕਲਿਆ ਹੋਇਆ, ਅੱਜ ਧੁੱਪ ਆ ਪੂਰੀ, ਨਹੀਂ ਤਾਂ ਇੱਥੇ ਠੰਡ ਬਹੁਤ ਹੁੰਦੀ ਹੈ। ਤੁਸੀਂ ਇੱਥੇ ਤੋੜ ਹੀ ਨਹੀਂ ਸਕਦੇ, ਐਡੀ ਠੰਡ ਹੁੰਦੀ ਹੈ। ਸੋ ਆਹ ਦੇਖ ਲਓ ਆਪਾਂ ਜਾ ਰਹੇ ਹਾਂ। ਚੈੱਕ ਕਰੋ ਤੁਸੀਂ ਕਿੰਨਾ ਵਧੀਆ ਸਾਗ। You selling eggs now? Sorry? You selling eggs? Eggs? No, we don't sell eggs. There is a Can you have a chicken? we have some chickens, but just for ourselves. So this is $17. We have chickens, but just for ourselves. There is if you go a couple miles north, Yeah. there's usually a couple places that have a sign up for eggs. Yeah. Yeah. Which of the same street? Same street, just left. Usually a couple miles that way. There's so they don't always have it up, but sometimes they have a sign up. Mushroom farm from there to. ਆਹ ਦੇਖ ਲਓ ਮਿੱਤਰੋ ਪੂਰਾ ਗੋਰੇ ਦਾ ਫਾਰਮ ਆ, ਕਹਿੰਦਾ ਮੇਰੇ ਡੈਡ ਕਰਦੇ ਸੀਗੇ। Okay, I'm not ਤੇ sure. ਆਹ ਦੇਖੋ Okay, how much for this? 17. Okay. Ah, the How much is it charge for the 1 kilo? It goes by the pound, so $1 a pound. Yeah. So a kilo is 2.2 pounds. Yeah, how many pounds? So this is 17 pounds. Yeah, okay. Okay, I do. Take this one. A long time ago, I come in before summer. Oh, okay. I asked from there, I said, nobody knows sailing here. Okay, But yes. my sister live over there and have a farm. And she told me Tuesday and Saturday, Yes. he's sailing over there. Okay. But we come in, go into my sister-in-law place home Yes. and have a farm. Yes. I bought the ice from there. I go, oh, now today Tuesday can pick it up myself. Okay. Okay, thank you very much. You're welcome. Thank you. You want it in a bag? Yeah, give me that. I give my half my sister, I take my Oh, nice. Okay. I left for a bundle and took Major Mackenzie and Jane. Okay. Yes. Very good. Oh yeah, thank you. You're welcome. Okay, next time we will catch it and Tuesday, remember? That we Yes. have pick it up sometime. Yeah, Tuesdays and Saturdays. Oh. Yeah. Yeah. Yeah, but I liked your farm. I saw first time Okay. in my life in Canada. Okay. Only Canada. Yeah. I saw a lot of farms in Punjab. Okay. Yes. Yeah, yes. yeah. Yeah. Your father also doing this work. Yeah, my father started 40 years ago now. Okay. Yeah. 50 years. My 50 father years. started the farm here about 50 years ago. Okay. And yeah, so the most wonderful thing is that we're planting the little seeds, Oh. and good. God makes them all grow and taste so, Yeah, so wonderful. yeah. Yeah. Okay, so ਮਿੱਤਰੋ ਤੁਸੀਂ ਬਾਈ ਦੇ ਫਾਰਮ ਆਇਓ। So I'm speaking Punjabi. Yes, yes. Our language. So ਇੱਥੇ ਵਿਜ਼ਿਟ ਕਰੋ, ਬਹੁਤ ਵਧੀਆ ਫਾਰਮ ਆ। ਇੱਥੇ ਸਾਗ ਵਗੈਰਾ ਬਹੁਤ ਵਧੀਆ ਲੱਗਿਆ ਹੋਇਆ, ਤੁਸੀਂ ਇੱਥੇ ਆ ਕੇ ਬਾਈ ਕਰੋ, ਬਹੁਤ ਮਿਹਨਤ ਕਰਦਾ ਬਾਈ। ਓਕੇ ਜੀ, ਨਾਈਸ ਟੂ ਮੀਟ ਯੂ। And you as well. ਥੈਂਕ ਯੂ। Thank you.
ਕੰਟੀਨਿਊ ਸਾਰਾ ਕੰਮ ਕੀਤਾ ਇੱਥੇ ਹਨਾ ਵਧੀਆ। ਥੋੜੇ ਦਿਨੋਂ ਦੀ ਗੱਲ ਆ ਦੇਖ ਲਓ ਦੋਸਤੋ, ਸਾਰੇ ਗੋਰੇ ਗੋਰੀਆਂ ਇਹ ਸਭ ਆਪਾਂ ਆਪ ਨੂੰ ਤੋੜਦੇ ਆ ਆਪਣੇ ਸਾਗ। ਕਿੰਨੇ 17 ਪਾਉਂਡ ਸੀਗਾ ਇਹ ਹਾਂਜੀ 17 ਡਾਲਰ। ਨਾ ਡਾਲਰ 17 ਦਾ ਪਾਉਂਡ ਪਤਾ ਨੀ ਕਿੰਨੇ ਦਾ ਆਦਾ ਸੀਗਾ ਇੱਕ ਪਤਾ ਕਿੰਨੇ ਨੂੰ ਇਹ ਮਿਲਦਾ ਇਹ। ਅੱਛਾ ਮੈਨੂੰ ਯਾਦ। 17 ਦਾ ਡਾਲਰ। ਸੋ ਮਿੱਤਰੋ ਵਿਜ਼ਿਟ ਕਰ ਲਿਓ, ਆ ਤੁਹਾਨੂੰ ਕਾਰਡ ਤੇ ਐਡਰੈਸ ਦੇ ਦਿੰਨੇ ਆ। ਸੋ ਵਧੀਆ ਇੱਥੇ ਸਾਗ ਹਨਾ ਸਹੀ। ਕਿਹਨਾਂ ਨੂੰ ਕਹਿਣਾ ਕਿਹਨਾਂ ਨੂੰ ਹਾਂਜੀ